इत्थे हर साल हर पांच साल बाद इलेक्शन होंदी है, एमपी दी भी होंदी है, सरपंची दी भी होंदी है, कदी किसे कारण करके कोई इलेक्शन अगे पई होगी। पर श्रोमणी कमेटी जिहड़ी सिखां दी इक्को इक संस्था है जिहदे च असीं गुरु घरां दे प्रबंध वेखणे ने, असीं वेखणा भी साडा धर्म प्रचार किवें चलदा है, उस दी जिहड़ी इलेक्शन है 11 साल तों मुलतवी पई है ते सुप्रीम कोर्ट हाई कोर्ट कोई इत्थे दसण नूं तैयार नहीं हकूमत भी इह कदों कराई जावे। सो पहली तो गल यह है भी साडा हिंदुस्तान की हुकूमत नूं सवाल है भी संसार पद्धर ते जदों दावा करना है भी असीं डेमोक्रेसी हाँ ते सिख तुहाडे जे नागरिक हन, जे तुसीं सिखां नूं अपने नागरिक मानदे जो ते फिर सिखां दी डेमोक्रेसी कित्थे जांदी है, ते जे सिखां नूं डेमोक्रेटिक अधिकार नहीं ते फिर तुसीं सिखां नूं गुलाम लान दिओ ते सिख आपे वेख लैण भी उहनां आजादी किवें लैणी है। जे इस तंबाकू दे खेत चों कलगीधर पातशाह दा घोड़ा नहीं लंघिया उस गुरु घर दे विच इत्थे तंबाकू आ गया, इत्थे इन्हां ने इहनूं सिर्फ घुम्मण फिरन वाला स्थान बना के रख दिता, कोई गुरु घर नहीं रहण दिता। अज्ज इत्थे चले जाओ मत्था टेकण वाले घट आ, सैल्फियां खिच्चण वाले फोटो खिच्चण वाले ज्यादा तुहानूं मिल जाणगे। सो इह क्यों होया, क्योंकि एक मसंदां दी धिर जिहड़ी है उह गुरु घरां दे काबज हो गई है ते उहनां दी जिहड़ी रहि आ, जिवें मान साहब ने कहा सी वी कुत्ती चोर नाल रल गई है, इह उहनां चोरां नाल रल गए ने जिन्हां ने राखी करनी सी उन्हां चोरां नाल रल के ते इत्थे गुरु घरां दा प्रबंध इन्हां ने दिल्ली दे हत्थ छपड़ा दिता। जिहड़ा मौत दा भय तुहाडे अंदर वाड़िया जा रहा, रोज इत्थे लखां बंदे एक्सीडेंटां च मर जांदे ने, रोज बंदे लखां जिहड़े ने हस्पतालां दे विच माड़ा प्रबंध उहदा करके मर जांदे ने, लखां साडे नौजवान मर गए ने नशे दा करके, उन्हां नूं मैं मारिया जां उन्हां नूं किसे सिख लीडर ने मारिया, उन्हां नूं मारिया हिंदुस्तान दी हुकूमत ने। ते जदों असीं कहिंदे आ वी गुलामी दी पछाण करो, असीं इह गल कहिंदे आ वी गुरु दे चरणां च सीस भेट करो, जदों खंडे पाटे दी पौल तैयार कीती है गुरु ने कहा वी मैनूं सीस चाहीदा, हुण तुसीं गुरु नूं दोषी कहो। नौजवान कहिंदे ने वी असीं सिर दे देंगे पंजाब लई जिथे आवाज मारो, सिर देना ते बड़ी वड्डी गल है, आओ पहलां 25 तरीक नूं चलो तख्त श्री केसगढ़ साहब चलीए, उत्थे जा के पहलां गुरु दे चरणां च सीस देईए। पर गुलामी दी जे पछाण करनी है ते इस गल तों कर लो वी किहड़ा हिंदुआं दा मंदर है जिहदे प्रबंधां नूं डीसी आण के बैठ के ते विच वेखदा है, ਕਿਹੜਾ ਹਿੰਦੂਆਂ ਦਾ ਮੰਦਰ ਹੈ ਜਿਹਦੇ ਪ੍ਰਬੰਧਾਂ ਦੇ ਵਿੱਚ ਡੀਸੀ ਮੀਟਿੰਗ ਦੇ ਵਿੱਚ ਅਗਵਾਈ ਕਰਦਾ ਹੈ। ਸਾਡੇ ਇੱਥੇ ਜੇ ਮੀਟਿੰਗ ਹੋਣੀ ਹੈ ਸ਼੍ਰੋਮਣੀ ਕਮੇਟੀ ਦੀ, ਡੀਸੀ ਦੀ ਅਗਵਾਈ 'ਚ ਹੋਣੀ ਹੈ। ਡੀਸੀ ਕੌਣ ਹੈ, ਉਹਦੇ ਕੋਲ ਧਰਮ ਦਾ ਕੀ ਗਿਆਨ ਹੈ, ਇਹ ਗੁਰੂ ਘਰ ਸਿੱਖਾਂ ਦੇ ਨੇ, ਇੱਥੇ ਕਿਸੇ ਤੀਜੇ ਬੰਦੇ ਦੀ ਕੋਈ ਇਨਵੋਲਵਮੈਂਟ ਨਹੀਂ ਸੀ ਚਾਹੁੰਦੇ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ 'ਚ ਗੁਰੂ ਘਰ ਦੇ ਸਾਹਮਣੇ ਬੈਠੇ ਹਾਂ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜਮਹੂਰੀਅਤ ਭਾਵ ਡੈਮੋਕ੍ਰੇਸੀ ਬਹਾਲ ਕਰਾਉਣ ਲਈ ਇਕੱਠੇ ਹੋਏ ਹਾਂ। ਡੈਮੋਕ੍ਰੇਸੀ ਦਾ ਅਰਥ ਹੈ ਜਮਹੂਰੀਅਤ ਦਾ ਲੋਕਤੰਤਰ, ਜਿੱਥੇ ਲੋਕਾਂ ਦਾ ਰਾਜ ਹੋਵੇ, ਜਿੱਥੇ ਲੋਕਾਂ ਦੀ ਰਾਏ ਸੁਣੀ ਜਾਵੇ, ਜਿੱਥੇ ਲੋਕਾਂ ਦੀ ਪਛਾਣ, ਲੋਕਾਂ ਦੇ ਧਰਮ, ਲੋਕਾਂ ਦੀ ਨਸਲ ਇਹਦੀ ਰਾਖੀ ਕੀਤੀ ਜਾਵੇ, ਲੋਕਾਂ ਦੇ ਸੱਭਿਆਚਾਰ ਦੀ ਰਾਖੀ ਕੀਤੀ ਜਾਵੇ। ਪਰ ਹਿੰਦੁਸਤਾਨ ਜਿਹੜਾ ਦੁਨੀਆ ਵਿੱਚ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਣ ਦਾ ਢਿੰਡੋਰਾ ਪਿੱਟਦਾ, ਉਸ ਨੇ ਸਿੱਖਾਂ ਦੀ ਜਮਹੂਰੀਅਤ ਜਿਹੜੀ ਹੈ ਉਹਦੇ ਤੇ ਪਾਬੰਦੀ ਲਾਈ। ਇੱਥੇ ਹਰ ਸਾਲ ਹਰ ਪੰਜ ਸਾਲ ਬਾਅਦ ਇਲੈਕਸ਼ਨ ਹੁੰਦੀ ਹੈ, ਐਮਪੀ ਦੀ ਵੀ ਹੁੰਦੀ ਹੈ, ਸਰਪੰਚੀ ਦੀ ਵੀ ਹੁੰਦੀ ਹੈ, ਕਦੀ ਕਿਸੇ ਕਾਰਨਾਂ ਕਰਕੇ ਕੋਈ ਇਲੈਕਸ਼ਨ ਅੱਗੇ ਪਈ ਹੋਵੇਗੀ। ਪਰ ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਇੱਕੋ ਇੱਕ ਸੰਸਥਾ ਹੈ ਜਿਹਦੇ ਚ ਅਸੀਂ ਗੁਰੂ ਘਰਾਂ ਦੇ ਪ੍ਰਬੰਧ ਵੇਖਣੇ ਨੇ, ਅਸੀਂ ਵੇਖਣਾ ਵੀ ਸਾਡਾ ਧਰਮ ਪ੍ਰਚਾਰ ਕਿਵੇਂ ਚੱਲਦਾ ਹੈ, ਉਸ ਦੀ ਜਿਹੜੀ ਇਲੈਕਸ਼ਨ ਹੈ 11 ਸਾਲ ਤੋਂ ਮੁਲਤਵੀ ਪਈ ਹੈ ਤੇ ਸੁਪਰੀਮ ਕੋਰਟ ਹਾਈ ਕੋਰਟ ਕੋਈ ਇੱਥੇ ਦੱਸਣ ਨੂੰ ਤਿਆਰ ਨਹੀਂ ਹਕੂਮਤ ਵੀ ਇਹ ਕਦੋਂ ਕਰਾਈ ਜਾਵੇ। ਸੋ ਪਹਿਲੀ ਤੇ ਗੱਲ ਇਹ ਹੈ ਵੀ ਸਾਡਾ ਹਿੰਦੁਸਤਾਨ ਦੀ ਹਕੂਮਤ ਨੂੰ ਸਵਾਲ ਹੈ ਵੀ ਸੰਸਾਰ ਪੱਧਰ ਤੇ ਜਦੋਂ ਦਾਵਾ ਕਰਨਾ ਹੈ ਵੀ ਅਸੀਂ ਡੈਮੋਕ੍ਰੇਸੀ ਹਾਂ ਤੇ ਸਿੱਖ ਤੁਹਾਡੇ ਜੇ ਨਾਗਰਿਕ ਹਨ, ਜੇ ਤੁਸੀਂ ਸਿੱਖਾਂ ਨੂੰ ਆਪਣੇ ਨਾਗਰਿਕ ਮੰਨਦੇ ਜੋ ਤੇ ਫਿਰ ਸਿੱਖਾਂ ਦੀ ਡੈਮੋਕ੍ਰੇਸੀ ਕਿੱਥੇ ਜਾਂਦੀ ਹੈ, ਤੇ ਜੇ ਸਿੱਖਾਂ ਨੂੰ ਡੈਮੋਕ੍ਰੈਟਿਕ ਅਧਿਕਾਰ ਨਹੀਂ ਤੇ ਫਿਰ ਤੁਸੀਂ ਸਿੱਖਾਂ ਨੂੰ ਗੁਲਾਮ ਲਾਣ ਦਿਓ ਤੇ ਸਿੱਖ ਆਪੇ ਵੇਖ ਲੈਣ ਵੀ ਉਹਨਾਂ ਆਜ਼ਾਦੀ ਕਿਵੇਂ ਲੈਣੀ ਹੈ। ਦੂਜੀ ਗੱਲ ਜਿਹੜੀ ਮੈਂ ਇੱਥੇ ਕਰਨੀ ਹੈ, ਅੱਜ ਮਤੇ ਪਏ ਨੇ, ਬਹੁਤ ਵਧੀਆ ਗੱਲ ਹੈ ਵੀ ਅਸੀਂ ਮਤੇ ਪਾਏ ਆ, ਸੰਗਤ ਇੱਥੇ ਇਕੱਠੀ ਹੋਈ ਆ। ਇਹ ਜਿਹੜਾ ਪ੍ਰਬੰਧ ਗੁਰੂ ਘਰਾਂ ਦਾ, ਇੱਥੇ ਪਿੱਛੇ 2-3 ਦਿਨ ਪਹਿਲਾਂ ਇੱਕ ਘਟਨਾ ਵਾਪਰੀ ਹੈ, 4 ਦਿਨ ਪਹਿਲਾਂ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਤੁਸੀਂ ਡਸਟਬੀਨ ਚੈੱਕ ਕਰ ਲਓ, ਇੱਥੇ ਹਰ ਡਸਟਬੀਨ ਦੇ ਵਿੱਚੋਂ, ਹਰ ਕੂੜੇ ਵਾਲੇ ਜਿਹੜਾ ਹੁੰਦਾ ਵਾ ਡੱਬਾ, ਉਹਦੇ ਵਿੱਚੋਂ ਤੁਹਾਨੂੰ ਤੰਬਾਕੂ ਮਿਲ ਜੂਗਾ। ਜਿਹੜੀ ਨਗਰੀ ਨੂੰ ਅਸੀਂ ਤੰਬਾਕੂ ਮੁਕਤ ਕਰਨਾ ਚਾਹੁੰਦੇ ਹਾਂ, ਜਿਸ ਤੰਬਾਕੂ ਦੇ ਖੇਤ ਚੋਂ ਕਲਗੀਧਰ ਪਾਤਸ਼ਾਹ ਦਾ ਘੋੜਾ ਨਹੀਂ ਲੰਘਿਆ, ਉਸ ਗੁਰੂ ਘਰ ਦੇ ਵਿੱਚ ਇੱਥੇ ਤੰਬਾਕੂ ਆ ਗਿਆ।
ਇੱਥੇ ਇਹਨਾਂ ਨੇ ਇਹਨੂੰ ਸਿਰਫ ਘੁੰਮਣ ਫਿਰਨ ਵਾਲਾ ਸਥਾਨ ਬਣਾ ਕੇ ਰੱਖ ਦਿੱਤਾ, ਕੋਈ ਗੁਰੂ ਘਰ ਨਹੀਂ ਰਹਿਣ ਦਿੱਤਾ। ਅੱਜ ਇੱਥੇ ਚਲੇ ਜਾਓ, ਮੱਥਾ ਟੇਕਣ ਵਾਲੇ ਘੱਟ ਆ, ਸੈਲਫੀਆਂ ਖਿੱਚਣ ਵਾਲੇ ਤੇ ਫੋਟੋਆਂ ਖਿੱਚਣ ਵਾਲੇ ਜ਼ਿਆਦਾ ਤੁਹਾਨੂੰ ਮਿਲ ਜਾਣਗੇ। ਸੋ ਇਹ ਕਿਉਂ ਹੋਇਆ? ਕਿਉਂਕਿ ਇੱਕ ਮਸੰਦਾਂ ਦੀ ਧਿਰ ਜਿਹੜੀ ਹੈ ਉਹ ਗੁਰੂ ਘਰਾਂ ਦੇ ਕਾਬਜ ਹੋ ਗਈ ਹੈ, ਤੇ ਉਹਨਾਂ ਦੀ ਜਿਹੜੀ ਰਹਿ ਆ, ਜਿਵੇਂ ਮਾਨ ਸਾਹਿਬ ਨੇ ਕਿਹਾ ਸੀ ਵੀ ਕੁੱਤੀ ਚੋਰ ਨਾਲ ਰਲ ਗਈ ਹੈ, ਇਹ ਉਹਨਾਂ ਚੋਰਾਂ ਨਾਲ ਰਲ ਗਏ ਨੇ ਜਿਨ੍ਹਾਂ ਨੇ ਰਾਖੀ ਕਰਨੀ ਸੀ ਉਹਨਾਂ ਚੋਰਾਂ ਨਾਲ ਰਲ ਕੇ, ਤੇ ਇੱਥੇ ਗੁਰੂ ਘਰਾਂ ਦਾ ਪ੍ਰਬੰਧ ਇਹਨਾਂ ਨੇ ਦਿੱਲੀ ਦੇ ਹੱਥ ਛਪੜਾ ਦਿੱਤਾ। ਹੁਣ ਅੱਗੇ ਆਪਾਂ ਜਾਣਾ, ਜਦੋਂ ਗੱਲ ਕਰਨੀ ਹੈ ਨੌਜਵਾਨਾਂ ਨੂੰ, ਮੈਂ ਅਪੀਲ ਕਰਨੀ ਹੈ ਵੀ ਅੱਜ ਆਪਾਂ ਇੱਥੇ ਆਏ ਹਾਂ, ਇਹ ਹੈਗਾ ਡੈਮੋਕਰੈਟਿਕ ਤਰੀਕਾ ਲੋਕਤੰਤਰ ਦੇ ਵਿੱਚ ਰਹਿ ਕੇ ਅਸੀਂ ਆਵਾਜ਼ ਉਠਾ ਰਹੇ ਹਾਂ ਵੀ ਸਾਡਾ ਲੋਕਤੰਤਰ ਰੱਖ ਕੇ ਜਿਹੜਾ ਬਹਾਲ ਕੀਤਾ ਜਾਵੇ। ਪਰ ਜੇ ਹਕੂਮਤ ਸਾਡੀ ਨਹੀਂ ਸੁਣਦੀ ਤੇ ਕਰਨਾ ਕੀ ਹੈ? ਸਵਾਲ ਇਹ ਹੈ ਵੀ ਜੇ ਹਕੂਮਤ ਲੋਕਤੰਤਰੀ ਤਰੀਕੇ ਨਾਲ ਸਾਡੇ ਹੱਕ ਨਹੀਂ ਦਿੰਦੀ ਤੇ ਅਸੀਂ ਅੱਗੇ ਕੀ ਕਰਨਾ? ਅਸੀਂ ਇੱਕ ਮੁਹਿੰਮ ਚਲਾਈ ਹੈ 25 ਤਰੀਕ ਨੂੰ ਅਨੰਦਪੁਰ ਸਾਹਿਬ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅਸੀਂ ਤਿਆਰ ਬਰ ਤਿਆਰ ਹੋਣਾ ਤੇ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨਾ। ਬਹੁਤ ਬੰਦਿਆਂ ਨੇ ਇੱਥੇ ਪ੍ਰਾਪੋਗੰਡਾ ਕੀਤਾ ਵੀ ਤੁਸੀਂ ਨੌਜਵਾਨਾਂ ਨੂੰ ਮਰਾਉਣਾ ਚਾਹੁੰਦੇ ਜੋ, ਤੁਸੀਂ ਕਹਿੰਦੇ ਜੋ ਵੀ ਸਿਰ ਦੇ ਦਿਓ ਆਪਣੇ। ਇਹ ਗੱਲ ਮੈਂ ਨਹੀਂ ਕਹਿੰਦਾ, ਗੁਰੂ ਸਾਹਿਬ ਕਹਿੰਦੇ ਨੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡਿਆਸ ਇਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਇਹ ਕਿਹਨੇ ਕਿਹਾ? ਇਹ ਮੈਂ ਨਹੀਂ ਕਿਹਾ, ਇਹ ਗੁਰੂ ਸਾਹਿਬ ਨੇ ਕਿਹਾ। ਸੋ ਇਸ ਕਰਕੇ ਜਿਹੜਾ ਮੌਤ ਦਾ ਭੈ ਤੁਹਾਡੇ ਅੰਦਰ ਵਾੜਿਆ ਜਾ ਰਿਹਾ, ਰੋਜ਼ ਇੱਥੇ ਲੱਖਾਂ ਬੰਦੇ ਐਕਸੀਡੈਂਟਾਂ 'ਚ ਮਰ ਜਾਂਦੇ ਨੇ, ਰੋਜ਼ ਬੰਦੇ ਲੱਖਾਂ ਜਿਹੜੇ ਨੇ ਹਸਪਤਾਲਾਂ ਦੇ ਵਿੱਚ ਮਾੜਾ ਪ੍ਰਬੰਧ ਉਹਦਾ ਕਰਕੇ ਮਰ ਜਾਂਦੇ ਨੇ, ਲੱਖਾਂ ਸਾਡੇ ਨੌਜਵਾਨ ਮਰ ਗਏ ਨੇ ਨਸ਼ੇ ਦਾ ਕਰਕੇ। ਉਹਨਾਂ ਨੂੰ ਮੈਂ ਮਾਰਿਆ ਜਾਂ ਉਹਨਾਂ ਨੂੰ ਕਿਸੇ ਸਿੱਖ ਲੀਡਰ ਨੇ ਮਾਰਿਆ? ਉਹਨਾਂ ਨੂੰ ਮਾਰਿਆ ਹਿੰਦੁਸਤਾਨ ਦੀ ਹਕੂਮਤ ਨੇ, ਜਿਨ੍ਹਾਂ ਨੇ ਪ੍ਰਬੰਧ ਕਰਨਾ ਸੀ, ਜਿਨ੍ਹਾਂ ਦੇ ਕੋਲ ਰਾਜ ਸੀ ਉਹਨਾਂ ਰਾਜ ਨਹੀਂ ਕੀਤਾ, ਪ੍ਰਬੰਧ ਨਹੀਂ ਕੀਤੇ। ਤੇ ਜਦੋਂ ਅਸੀਂ ਕਹਿੰਦੇ ਹਾਂ ਵੀ ਗੁਲਾਮੀ ਦੀ ਪਛਾਣ ਕਰੋ, ਅਸੀਂ ਇਹ ਗੱਲ ਕਹਿੰਦੇ ਹਾਂ ਵੀ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰੋ। ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਹੈ, ਗੁਰੂ ਨੇ ਕਿਹਾ ਵੀ ਮੈਨੂੰ ਸੀਸ ਚਾਹੀਦਾ, ਹੁਣ ਤੁਸੀਂ ਗੁਰੂ ਨੂੰ ਦੋਸ਼ੀ ਕਹੋਗੇ? ਤੁਸੀਂ ਇਹ ਗੱਲ ਕਹੋਗੇ ਵੀ ਗੁਰੂ ਜਿਹੜਾ ਵਾ ਲੋਕਾਂ ਦੇ ਸੀਸ ਮੰਗ ਰਿਹਾ? ਜਿਨਨੇ ਧਰਮ ਦੇ ਰਾਹ ਤੇ ਤੁਰਨਾ ਉਹ ਇੱਕ ਗੱਲ ਚੇਤਾ ਰੱਖ ਲਓ, ਸੰਤ ਇੱਕ ਧਾਰਨਾ ਪੜ੍ਹਦੇ ਸੀ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਇਹ ਮਤ ਭੁਲੇਖਾ ਤੁਸੀਂ ਪਾ ਲਓ ਆਪਣੇ ਮਨ ਦੇ ਵਿੱਚ, ਜਿੰਨਾ ਚਿਰ ਤੁਸੀਂ ਤਿਆਰ ਬਰ ਤਿਆਰ ਹੋ ਕੇ ਖਾਲਸੇ ਦੇ ਘਰ ਅਨੰਦਪੁਰ ਸਾਹਿਬ ਜਾ ਕੇ ਆਪਣਾ ਸੀਸ ਗੁਰੂ ਦੇ ਚਰਨਾਂ 'ਚ ਭੇਟ ਨਹੀਂ ਕਰਦੇ, ਉਹਨਾਂ ਚਿਰ ਧਰਮ ਨਹੀਂ ਬਚਣਾ। ਅਸੀਂ ਬੇਸ਼ੱਕ ਗੱਲਾਂ ਕਰੀ ਜਾਈਏ, ਨੌਜਵਾਨ ਕਹਿੰਦੇ ਨੇ ਵੀ ਅਸੀਂ ਸਿਰ ਦੇ ਦਿਆਂਗੇ ਪੰਜਾਬ ਲਈ ਜਿੱਥੇ ਆਵਾਜ਼ ਮਾਰੋ। ਸਿਰ ਦੇਣਾ ਤੇ ਬੜੀ ਵੱਡੀ ਗੱਲ ਹੈ, ਆਓ ਪਹਿਲਾਂ 25 ਤਰੀਕ ਨੂੰ ਚਲੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਚੱਲੀਏ, ਉੱਥੇ ਜਾ ਕੇ ਪਹਿਲਾਂ ਗੁਰੂ ਦੇ ਚਰਨਾਂ 'ਚ ਸੀਸ ਦਈਏ, ਫਿਰ ਤਿਆਰ ਬਰ ਤਿਆਰ ਹੋਈਏ ਤੇ ਫਿਰ ਖਾਲਸੇ ਤੋਂ ਗੁਰੂ ਸੇਵਾ ਲਊਗਾ ਵੀ ਕਿੱਥੇ ਲੈਣੀ ਹੈ। ਅੱਜ ਜੇ ਸ਼੍ਰੋਮਣੀ ਕਮੇਟੀ ਦੀ ਆਪਾਂ ਇਲੈਕਸ਼ਨ ਕਰਾਉਣ ਦੀ ਗੱਲ ਕਰ ਰਹੇ ਹਾਂ ਨਾ, ਇਹ ਵੀ ਚੇਤਾ ਰੱਖੋ ਵੀ ਸਿਰਫ ਅੰਮ੍ਰਿਤਧਾਰੀ ਸਿੱਖ ਵੋਟ ਪਾ ਸਕਦਾ, ਤੇ ਜਿੰਨੇ ਨੌਜਵਾਨ ਇੱਥੇ ਅੰਮ੍ਰਿਤਧਾਰੀ ਨਹੀਂ ਹੈਗੇ ਉਹਨਾਂ ਨੇ ਜੇ ਸਿੱਖ ਰਾਜਨੀਤੀ 'ਚ ਆਉਣਾ, ਜੇ ਉਹ ਚਾਹੁੰਦੇ ਨੇ ਗੁਰੂ ਘਰਾਂ ਦਾ ਪ੍ਰਬੰਧ ਠੀਕ ਹੋਵੇ, ਉਹਨਾਂ ਨੂੰ ਤਿਆਰ ਬਰ ਤਿਆਰ ਹੋਣਾ ਪੈਣਾ, ਉਹਨਾਂ ਨੂੰ ਸਿੰਘ ਸਜਣਾ ਪੈਣਾ, ਇਹ ਵੋਟ ਵੀ ਪਾਉਣੀ ਹੈ। ਤੇ ਜੇ ਬਾਈ ਚਾਂਸ ਇਹ ਜਮਹੂਰੀਅਤ ਦੇ ਹੱਕ ਸਾਡੇ ਬਹਾਲ ਨਹੀਂ ਕਰਦੇ, ਜੇ ਸਾਨੂੰ ਇਹ ਵੋਟਾਂ ਨਹੀਂ ਇੱਥੇ ਕਰਵਾਉਂਦੇ ਤੇ ਸਾਡੇ ਕੋਲ ਗੁਰੂ ਘਰਾਂ ਦਾ ਪ੍ਰਬੰਧ ਚੰਗੇ ਸਿੱਖਾਂ ਕੋਲ ਨਹੀਂ ਆਉਂਦਾ, ਤੇ ਸਾਨੂੰ ਇਹਨਾਂ ਨੂੰ ਮਸੰਦਾਂ ਵਾਂਗੂ ਬਾਹਰ ਕੱਢਣਾ ਪੈਣਾ, ਜਿਵੇਂ ਕਿਸੇ ਮੌਕੇ ਤੇ ਮਸੰਦ ਕੱਢੇ ਸੀ। ਸੋ ਡੈਮੋਕਰੇਸੀ ਜਿਹੜੀ ਹੈ ਦੂਜੀਆਂ ਕੌਮਾਂ ਵਾਸਤੇ ਪੂਰਨ ਡੈਮੋਕਰੇਸੀ ਹੈ, ਸਾਡੇ ਵਾਸਤੇ ਇਹ ਨਾਂ ਦੀ ਡੈਮੋਕਰੇਸੀ ਹੈ, ਜਿੱਥੇ ਨਾਂ ਸਾਡੇ ਕੋਲ ਪੁੱਛਦਾ ਹੈ ਵੀ ਸਿੱਖਾਂ ਦੀ ਪਛਾਣ ਕੀ ਹੈ। ਹਿੰਦੁਸਤਾਨ ਦਾ ਸੰਵਿਧਾਨ ਸਾਨੂੰ ਹਿੰਦੂ ਕਹਿੰਦਾ, ਜਿਹੜਾ ਹਿੰਦੁਸਤਾਨ ਨਾਲ ਇੱਕ ਪਾਸੇ ਇਹ ਦਾਅਵਾ ਕਰਦੇ ਨੇ ਸਾਰੇ ਹਿੰਦੂ ਲੀਡਰ ਵੀ ਗੁਰੂ ਸਾਹਿਬ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ, ਦੇਸ਼ ਦੀ ਰੱਖਿਆ ਵਾਸਤੇ ਆਹ ਕੁਛ ਕੀਤਾ, ਉਹੀ ਲੋਕ ਅੱਜ ਕਹਿੰਦੇ ਨੇ ਵੀ ਸਿੱਖ ਹੁੰਦੀ ਹਿੰਦੂ ਹੀ ਨੇ, ਹਿੰਦੂਆਂ ਦਾ ਅੰਗ ਹੀ ਨੇ। ਸੋ ਇਸ ਕਰਕੇ ਜੇ ਹਿੰਦੁਸਤਾਨ ਦੀ ਹਕੂਮਤ ਇਹ ਸੋਚ ਲਵੇ ਨੌਜਵਾਨਾਂ ਨੂੰ ਕਿਹੜੇ ਰਾਹ ਤੇ ਤੋਰਨਾ, ਅਸੀਂ ਕੋਈ ਤੱਤੀਆਂ ਗੱਲਾਂ ਨਹੀਂ ਕਰਦੇ, ਪਰ ਸਾਡੇ ਕੋਲ ਠੰਡੀਆਂ ਗੱਲਾਂ ਵੀ ਨਹੀਂ ਹੁੰਦੀਆਂ, ਕਿਉਂਕਿ ਠੰਡੀਆਂ ਗੱਲਾਂ ਜਿਹੜੀਆਂ ਨੇ ਨਾ ਅਸੀਂ ਮਤਲਬ ਇੱਥੇ ਠੰਡੀਆਂ ਗੱਲਾਂ ਕਰਕੇ ਚੱਲ ਜਾਈਏ, ਖਾਣਾ ਪੂਰਤੀ ਕਰਕੇ ਚੱਲ ਜਾਈਏ, ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਅਸੀਂ ਸੱਚ ਬੋਲਣਾ ਹੈ, ਸੱਚ ਬੋਲਣ ਆਏ ਹਾਂ, ਜਿੰਨਾ ਚਿਰ ਸਰੀਰ 'ਚ ਸਵਾਸ ਹੈ ਉਹਨਾਂ ਚਿਰ ਸੱਚ ਬੋਲਾਂਗੇ। ਇਹ ਹਕੂਮਤ ਤੈਅ ਕਰ ਲਏ ਵੀ ਸਾਨੂੰ ਕਿਹੜੇ ਰਾਹ ਤੇ ਤੋਰਨਾ, ਜੇ ਤੇ ਇਹਨਾਂ ਨੇ ਸਾਨੂੰ ਚੁੱਪ ਚਪੀਤੇ, ਅਸੀਂ ਤੇ ਨਾਮ ਬਾਣੀ ਪੜ੍ਹਨਾ ਚਾਹੁੰਦੇ ਹਾਂ, ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣਾ ਚਾਹੁੰਦੇ, ਨਸ਼ੇ ਛਡਾਉਣਾ ਚਾਹੁੰਦੇ, ਪਰ ਜੇ ਹਕੂਮਤ ਇਹਨਾਂ ਗੱਲਾਂ ਤੇ ਪ੍ਰਾਪੋਗੰਡਾ ਕਰਕੇ ਕਹੂਗੀ ਵੀ ਤੁਸੀਂ ਨੌਜਵਾਨਾਂ ਨੂੰ ਭੜਕਾਉਂਦੇ ਜੋ, ਤੇ ਫਿਰ ਸਾਡਾ ਭੜਕਣਾ ਜਾਇਜ਼ ਆ। ਕਲਗੀਧਰ ਪਾਤਸ਼ਾਹ ਨੇ ਸਾਨੂੰ ਭੜਕਾਇਆ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਭੜਕਾਇਆ, ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉੱਥੋਂ ਆਇਆ ਨਿਦੇੜ ਤੋਂ, ਉਹਨੇ ਆ ਕੇ ਸਾਨੂੰ ਭੜਕਾਇਆ, ਇੱਥੇ ਚੁੱਪ ਚਪੀਤੇ ਬੈਠੇ ਸਾਂ ਅਸੀਂ, ਅਸੀਂ ਫਿਰ ਖਾਲਸਾ ਰਾਜ ਪ੍ਰਾਪਤ ਕੀਤਾ। ਸੋ ਭੜਕਣਾ ਜਿਹੜਾ ਹੈ, ਭੜਕ ਜਾਣਾ ਕਿਸੇ ਗੱਲ ਦੇ ਉੱਤੇ, ਇਹ ਵੀ ਮਰਦਾਂ ਦੀ ਨਿਸ਼ਾਨੀ ਹੈ, ਮੁਰਦਿਆਂ ਦੀ ਨਿਸ਼ਾਨੀ, ਮੁਰਦੇ ਨਹੀਂ ਭੜਕਦੇ, ਮੁਰਦਾ ਕੋਈ
मुर्दा इतने कोई लाश पई हो जो मर्जी लागे बोली जाओ उठता नहीं हो। जे मुर्दे बन के जीना फिर कोई गल नहीं, फिर तुसी आजाद ही जो, फिर कोई गुलामी किसी ने पैर चे संगल नहीं मारना। पर गुलामी की जो पछाण करनी है तो इस गल तो कर लो भी कि हिंदुआ का मंदिर है जिदे प्रबंधा डीसी आण के बैठ के वेखदा, केड़ा हिंदुआ का मंदिर है जिदे प्रबंधा डीसी मीटिंग अगवाई करता है। साढ़े इतने जो मीटिंग होनी है श्रोमणी कमेटी की डीसी की अगवाई च होनी है। डीसी कौन है, उहदे कोल धर्म का की ज्ञान है, उहदे कोल कि उपाधि है जिहड़ा उह साडी इह संस्था नूं कंट्रोल करे। सो एक जमहूरीयत भी बहाल करवानी है ते इह प्रबंध जिहड़े हुकमराना दे अधीन चलदे उहनां नूं पूर्ण तौर ते आजाद करवाउणा। इह गुरु घर सिखां दे ने, इत्थे किसे तीजे बंदे दी कोई इनवॉल्वमेंट नहीं सी चाहुंदे। दर्शन मेले करन नूं सारी संगत आ सकदी है, पर जे कोई कहे भी इहनां च दखलअंदाजी करनी है उह असीं कदाचित बर्दाश्त नहीं करनी। आखिरी बेनती मैं करनी है, जिन्हें मते इत्थे पाए गए ने उन्हां ते पूर्ण पहरा देना। तुसी पहरा दोगे इन्हां ते भी पहरा देना, साडे ते भी पहरा देना है। इह संगत दा फर्ज है भी जिथे असी डोलीए जिथे सिधांत ते भटकीए सानू सिद्धियां करना तुहाडा फर्ज है, ते जे तुसी सुते रहे ते असी ते मन मर्जियां करनियां जी। सो इस करके आखिरी बेनती मेरी है भी 25 तरीक नूं तख्त श्री केसगढ़ साहिब विखे गुरु के चरणा च मैं फिर कहना भी सीस भेट करन जाणा, जिन्हें जो करना कर लवे। गुरु के चरणा च सीस भेट करन जाणा, गुरु नूं अपना आप वार के अपना आप मिटा के खालसे सजना सिंह सजना त्यार बार त्यार होना। ते उस तों बाद 29 तरीक नूं संत ज्ञानी जरनैल सिंह खालसा भिंडरांवालिआं दे जन्म स्थान पिंड रोडे विखे वारस पंजाब की जथेबंदी की पहली वरेगंढ, उस वरेगंढ दे विच सारे नौजवानों ने बजुर्गों ने बीबिया ने भैणां ने बच्चों ने आना है। उतों असी दावा भी करना भी असी संतां दे वारस हां, ते दूजा यह भी दावा करना भी असी उस संघर्ष नूं भुले नहीं ते ना उस संघर्ष नूं छड्डिया है। यह हुकूमत ने तय करना है भी सानू किहड़े राह तोरना है। जालम दे उत्ते डिपेंड करता है, निर्भर करता है। जुलम दे खिलाफ लड़दा है जिहड़ा बंदा उहदे ते दोष नहीं गा भी उह मरदा जां किसे नूं मारदा, यह दोष उहदे ते आ जिन्हां ने सानू पिंजरे च पा के गुलाम कीता। इन्नियां क बेनतियां करनियां सन, भुल चुक खिमा है, इत्थे आउण च थोड़ी देरी हो गई आ, उहदे लई भी संगत को खिमा मंगदे हां। वाहिगुरू जी का खालसा, वाहिगुरू जी की फतेह।